सरदार सिकंदर सिंह जी मलूका साहब साढ़े बहुत ही सत्कार योग पंजाब दे दरवेश सियासतदान पंजाब दी तरक्की दे मसीहा पंजाब दे साबका मुख्यमंत्री सरदार प्रकाश सिंह जी बादल साहब पंजाब दी तरक्की नूं अगे लैके जाण वाले पंजाब दी बिजली सड़कां नवीआं डिवेलपमेंटां दे मसीहा पंजाब दे वास्ते गांह वधू सोच दे मालक सरदार सुखबीर सिंह जी बादल प्रधान श्रोमणी अकाली दल श्रोमणी गुरुद्वारा प्रबंधक कमेटी दे प्रधान गोविंद सिंह जी लौंगोवाल साहब मंच ते बैठी दर्जा बदर्जा सारी श्रोमणी अकाली दल भारतीय जनता पार्टी दी लीडरशिप जथेबंदी मेरे सामने बहुत वड्डी गिनती विच श्रोमणी अकाली दल दे जुझारू वर्कर साहबान लीडर साहबान सर्कलां दे जथेदार पिंडां दे पंच सरपंच सत्कारयोग साडियां भैणां प्रेस वाले वीर मैं सारिआं नूं हथ जोड़ के फतेह अर्ज करदा वाहिगुरू जी का खालसा श्री वाहिगुरू जी की फतेह। वीरो मैथों पहला बोलन वाले सारे बुलारिआं ने अज दे हालात बारे बड़ा खोल के दस्सिआ। सब तो पहला मैं जिले दे पर दोनों जिलों के प्रधान साहब दोनों जिलों के हल्कों के मुख सेवादार साहबान श्रोमणी कमेटी के मैंबर साहबान सर्कलों के जथेदार साहबान सारिआं नूं ते तुहानूं खास करके बहुत बहुत वधाई दिंदा जिन्हां ने सरदार सुखबीर सिंह बादल जी के सुनेहे उत्ते फुल चढ़ाए ने ते तुसीं सारिआं उकड़ां नूं दूर करदे होए बहुत वड्डी गिनती विच सरदार सुखबीर सिंह बादल दे विचार सुन लई सरदार प्रकाश सिंह जी बादल दे विचार सुन दे लई ते उन्हां पंथ दोखियां नूं सजा देण दे लई बहुत वड्डी गिनती विच आए हैं। तुहाडा जिन्ना धन्नवाद कीता जावे जिन्नी लीडरशिप नूं वधाई दित्ती जावे उन्नी थोड़ी है। वीरो संगरूर जिले दे विच इह गल्लां क्यों करनियां पईआं ने क्योंकि संगरूर जिला जिमें जहेदार जी दस के गए ने पंथक जिला जिहा जिथों दस दियां दस सीटां जीतियां जांदियां रहियां ने श्रोमणी अकाली दल दे सारे MLA जीतदे रहे ने संगरूर च टिकट मिल गई MLA बन गया पर हुण पिछले 10-15 सालां तों हालत इह हो गई इक अद्धा MLA जीतदा दूजे सारे हार जांदे ने ते पार्लीमेंट दी सीट कोई 20 साल तों लगातार असीं हारदे नहीं रहे तीजे नंबर ते आउंदे रहे हैं। बड़ी शर्म दी गल सी साडे वास्ते तीजे नंबर ते 3-3 लाख वोटां ते हारदे रहे हैं। इह स्थिति क्यों पैदा होई संगरूर जिले विच सानू दुख है। साडे मानयोग साबका मुख्यमंत्री जी सरदार प्रकाश सिंह जी बादल साहब उन्हां ने जिन्ना ढींडसा साहब नूं प्यार दिता जिन्ना सत्कार दिता बरमपुरा साहब नूं ढींडसा साहब नूं मैनूं लगदा होर नहीं किसी नूं दिता ते इन्हां नूं की तकलीफ हो गई इन्ना प्यार इन्ना सत्कार इन्ना काम लैके अज अपने वड्डे भरा नाल धोखा करके श्रोमणी अकाली दल नूं मारन ते तुर पए ने श्रोमणी अकाली दल नूं मारन ते कहिंदे असीं असूल दी गल करनी असीं डेमोक्रेसी लियाउणी है। ढींडसा साहब साडे सत्कारयोग है तुसीं रहे है तुसीं डेमोक्रेसी दी गल नहीं कर सकदे जे तुसीं सरदार सुखबीर सिंह बादल ते दोष लाया कि जी पार्टी चोणां हार गई प्रधान जी इस्तीफा देवे पार्टियां तां हार जांदियां हुंदियां ने बहुत वारी हार जांदियां हुंदियां ने पर तुसीं पहल आप करनी चाहीदी सी तुहानूं तुसीं हारे नहीं जवान तां जब्त होईआं तुहाडीआं 3-3 लाख वोटां दे उत्ते हारे जदों तुसीं तीजे नंबर ते आए सी पहली वार तुहानूं अस्तीफा दे देना चाहिदा सी फिर गल बनदी मर्दां वाली जे तू आप अस्तीफा दिंदा तेरा बेटा तीजे नंबर ते आया संगरूर दी पार्लीमेंट दी सीट तों तेरे जमाई दी जवान जब्त हो गई मोहाली तों ते फिर तुसीं तां अस्तीफा किसे ने दित्ता ना तुसीं करदे पहल तुसीं बणदे मर्द कि असीं हार गए तीजे नंबर ते आए हां 3-3 लाख वोटां ते साडे च कोई नुक्स है असीं वर्कर दे तौर ते सेवा करांगे सरदार सुखबीर सिंह बादल इह ड्यूटी जी नूं मर्जी दे दे पर थोथों तां इह कुछ होया ना तुसीं किवें हक रखदे हां सरदार सुखबीर सिंह बादल तों अस्तीफा मंगण दा ते अस्तीफा मंगण वाले किन्ने सी तुसीं सिर्फ 3 टोटू सिर्फ 3
ਕੋਰ ਕਮੇਟੀ ਸਾਰੀ ਬੈਠੀ ਸੀ 20-22 ਬੰਦੇ, ਤਿੰਨ ਬੰਦਿਆਂ ਤੇ ਕਹੇ ਅਸਤੀਫਾ ਦੇ ਦਈਏ ਤੇ ਫਿਰ ਬਾਕੀ 18 ਕੀ ਕਰਦੇ ਨੇ? ਜੇ ਡੈਮੋਕ੍ਰੇਸੀ ਆ ਫਿਰ ਬਹੁਤ ਸਮਤੀ ਮੰਗ ਕਰਦੀ ਹੈ। ਤੁਸੀਂ ਆਪ ਤੁਹਾਡੇ ਬੇਟੇ ਨੇ ਡੈਲੀਗੇਟ ਬਣਾਏ, ਤੁਹਾਡੇ ਸਾਰੇ ਵਰਕਰਾਂ ਨੇ ਡੈਲੀਗੇਟ ਬਣਾਏ, ਤੁਸੀਂ ਆਪ ਜਾ ਕੇ ਪ੍ਰਧਾਨ ਸਾਹਿਬ ਨੂੰ ਚੁਣ ਕੇ ਆਏ ਆ ਤੁਹਾਡੇ ਵਰਕਰ ਅੰਮ੍ਰਿਤਸਰ ਦੇ ਵਿੱਚ, ਤੇ ਤੁਸੀਂ ਕਹਿੰਦੇ ਆ ਪ੍ਰਧਾਨ ਦੀ ਚੋਣ ਸਹੀ ਨਹੀਂ ਹੋਈ। ਇਉਂ ਨਹੀਂ ਗੱਲਾਂ ਚੰਗੀਆਂ ਲੱਗਦੀਆਂ। ਠੀਕ ਹੈ, ਤੁਹਾਨੂੰ ਚੰਗਾ ਲੱਗਦਾ, ਲੱਗੇ ਨਾ ਲੱਗੇ, ਤੁਹਾਨੂੰ ਪਾਰਟੀ ਪਸੰਦ ਆਉਂਦੀ ਆ ਆਉਂਦੀ ਆ ਨਾ ਆਵੇ, ਪਰ ਦੁੱਖ ਬਹੁਤ ਹੁੰਦਾ। ਸਿਆਣੇ ਕਹਿੰਦੇ ਆ ਜੇ ਔਖੇ ਵੇਲੇ ਪਾਰਟੀ ਨੂੰ ਕੋਈ ਛੱਡ ਕੇ ਜਾਂਦਾ ਉਹ ਪਾਰਟੀ ਦਾ ਵਫਾਦਾਰ ਨਹੀਂ ਹੁੰਦਾ, ਉਹ ਪਾਰਟੀ ਦਾ ਗੁਦਾਰ ਹੁੰਦਾ। ਜਿਹੜਾ ਔਖੇ ਵੇਲੇ ਪਾਰਟੀ ਨੂੰ ਛੱਡ ਕੇ ਹੁੰਦਾ ਉਹ ਧੋਖੇਬਾਜ਼ ਹੁੰਦਾ ਪਾਰਟੀ ਦੇ ਨਾਲ। ਜਿਹੜਾ ਔਖੇ ਵੇਲੇ ਵਰਕਰ ਪਾਰਟੀ ਨੂੰ ਛੱਡਦਾ, ਸੌਖੇ ਵੇਲੇ ਛੱਡ ਦਿੰਦੇ, ਸਰਕਾਰ ਸੀ ਉਦੋਂ ਛੱਡ ਦਿੰਦੇ। ਜਿਹੜਾ ਦੋਸਤ ਔਖੇ ਵੇਲੇ ਦੋਸਤ ਨੂੰ ਛੱਡ ਦਿੰਦਾ ਉਹ ਚੰਗਾ ਦੋਸਤ ਨਹੀਂ ਹੁੰਦਾ, ਉਹ ਮਾੜਾ ਬੰਦਾ ਹੁੰਦਾ। ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੋਸਤੀ ਨੂੰ ਲੀਕ ਲਾਈ ਹੈ, ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਭਰਾ ਆਪਣੇ ਨੂੰ ਦੋਸ਼ ਲਾਇਆ, ਤੁਸੀਂ ਤੁਸੀਂ ਨੀ ਲੋਕਾਂ ਨੂੰ ਕੁਝ ਕਹਿਣ ਦੇ। ਹੁਣ ਹੱਥ ਪਰਾਲੇ ਮਾਰਦੇ ਆ, ਕਦੇ ਕਹਿੰਦੇ ਸਾਰੇ ਪੰਜਾਬ ਚੋਂ ਬੰਦੇ ਲਿਆਵਾਂਗੇ। ਵਾਹ ਢੀਂਡਸਾ ਸਾਹਿਬ, ਤੁਹਾਡੇ ਬੰਦੇ ਖੜੇ ਆ ਨਾਕਿਆਂ ਤੇ, ਤੁਸੀਂ ਇੱਕ ਬੱਸ ਦੀ ਫੋਟੋ ਅਖਬਾਰ ਛਾਪ ਦਿਓ, ਇੱਕ ਬੱਸ ਦੇ ਇੱਕ 10 ਬੰਦਿਆਂ ਦੇ ਨਾਂ ਲੈ ਦਿਓ ਅਖਬਾਰ ਦੇ ਵਿੱਚ ਕਿ ਆ ਬਰਨਾਲੇ ਤੇ ਸੰਗਰੂਰ ਤੋਂ ਬਾਹਰ ਆਏ ਆ, ਅਸੀਂ ਤੁਹਾਡੀ ਗੱਲ ਮੰਨ ਲਾਂਗੇ। ਇੰਨਾ ਨਾ ਨੀਵੀਂ ਪੱਧਰ ਤੇ ਜਾਓ, ਕੁਛ ਨੀ ਵੱਟਿਆ ਗਿਆ ਅੱਜ ਤਾਈਂ ਕਦੇ ਜਿਹੜਾ ਪਾਰਟੀ ਤੋਂ ਪਾਸੇ ਹੋਇਆ ਕੁਛ ਨੀ ਵੱਟਿਆ ਗਿਆ, ਵੱਟਿਆ ਤੁਹਾਡਾ ਵੀ ਕੁਛ ਨੀ ਜਾਣਾ। ਗਲਤੀ ਕਰ ਬੈਠੇ ਆ, ਹੁਣ ਸੇਵਾ ਕਰ ਲਓ, ਤੁਹਾਡੀ ਉਮਰ ਇਜਾਜ਼ਤ ਨੀ ਦਿੰਦੀ। ਤੁਸੀਂ ਹੁਣ ਤਾਂ ਕਹਿੰਦੇ ਸੀ ਸਾਡੀ ਸਿਹਤ ਨੀ ਠੀਕ, ਮੇਰੀ ਸਿਹਤ ਨੀ ਠੀਕ ਜਦੋਂ ਕੰਮ ਆਉਂਦਾ ਸੀ, ਤੇ ਹੁਣ ਤੁਹਾਡੀ ਸਿਹਤ ਯਾਰ ਕਿਹੜੇ ਡਾਕਟਰ ਤੋਂ ਕਿਹੜਾ ਟੀਕਾ ਲਵਾ ਲਿਆ, ਤੂੰ ਹੁਣ ਘੋੜੇ ਨੂੰ ਭੱਜਿਆ ਫਿਰਦਾ, ਹੁਣ ਕਿੱਥੋਂ ਟੀਕੇ ਲਵਾ ਕੇ ਲਿਆ, ਸਮਝ ਨਹੀਂ ਆਉਂਦੀ। ਸੋ ਇਸ ਕਰਕੇ ਵੀਰੋ ਫੈਸਲੇ ਤੁਸੀਂ ਕਰਨੇ ਹੈ। ਬੈਠੇ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਖਵੀਰ ਸਿੰਘ ਜੀ ਬਾਦਲ, ਨੌਜਵਾਨ ਨੇਤਾ ਪੰਜਾਬ ਦਾ ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਤੁਹਾਡੀ ਇਹ ਰੈਲੀ ਨੇ ਬਹੁਤ ਦੇ ਸੱਦੇ ਖੜੇ ਕਰਨੇ ਹੈ, ਤੁਹਾਡੀ ਇਸ ਰੈਲੀ ਨੇ ਹਵਾ ਬਦਲ ਦੇਣੀ ਹੈ ਅੱਜ ਪੰਜਾਬ ਦੀ। ਬੜੇ ਲੋਕਾਂ ਦੀ ਨਿਗਾਹ, ਦੇਸ਼ ਵਿਦੇਸ਼ ਤੋਂ ਟੈਲੀਫੋਨ ਆਏ ਹੈ ਇਸ ਰੈਲੀ ਦੇ ਵਾਸਤੇ। ਅੱਜ ਪੰਜਾਬ ਦੇ ਵਿੱਚ ਤੁਸੀਂ ਅਕਾਲੀ ਦਲ ਦੀ ਸਰਕਾਰ ਦਾ, ਬੀਜੇਪੀ ਦੀ ਸਰਕਾਰ ਦਾ ਮੁੱਢ ਬੰਨ ਦੇਣਾ ਅੱਜ ਦੀ ਇਸ ਰੈਲੀ ਨੇ, ਤੇ ਹੁਣ ਇਹ ਕਾਫਲੇ ਨੇ ਅੱਗੇ ਤੁਰਦੇ ਜਾਣਾ, ਸਾਰੇ ਪੰਜਾਬ ਚ ਤੁਰਨਾ ਇਸ ਕਾਫਲੇ ਨੇ। ਵੀਰੋ ਕਾਂਗਰਸ ਪਾਰਟੀ ਦੀਆਂ ਇੱਥੇ ਗੱਲਾਂ ਸਾਰਿਆਂ ਨੇ ਕੀਤੀਆਂ ਨੇ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ 47 ਤੋਂ ਲੈ ਕੇ ਅੱਜ ਤੱਕ ਪੰਜਾਬ ਦਾ ਨੁਕਸਾਨ ਹੀ ਨੁਕਸਾਨ ਕੀਤਾ, ਚਾਹੇ 47 ਚ ਹਜ਼ਾਰਾਂ ਲੋਕਾਂ ਨੂੰ ਮਰਵਾਇਆ ਇਸ ਕਾਂਗਰਸ ਪਾਰਟੀ ਦੀਆਂ ਗਲਤ ਨੀਤੀਆਂ ਕਰਕੇ, ਪੰਜਾਬ ਦਾ ਪਾਣੀ ਖੋਹਿਆ ਇਸ ਪਾਰਟੀ ਦੀਆਂ ਗਲਤ ਨੀਤੀਆਂ ਕਰਕੇ, ਚੰਡੀਗੜ੍ਹ ਖੋਹਿਆ, ਪੰਜਾਬੀ ਬੋਲਦੇ ਇਲਾਕੇ ਖੋਹੇ ਇਸ ਪਾਰਟੀ ਦੀਆਂ ਗਲਤ ਨੀਤੀਆਂ ਕਰਕੇ, ਤੇ ਸਾਡੇ ਖਿਲਾਫ ਪ੍ਰਚਾਰ ਕੀਤਾ ਪਿੱਛੇ। ਬਹੁਤ ਵਧੀਆ ਸਰਕਾਰ ਚੱਲਦੀ ਸੀ, ਬੜੇ ਕੰਮ ਕੀਤੇ ਸਨ ਸਰਦਾਰ ਸੁਖਵੀਰ ਸਿੰਘ ਬਾਦਲ ਨੇ, ਇੱਕੋ ਰੌਲਾ ਪਾਤਾ, ਬੇਅਦਬੀ ਹੋ ਗਈ, ਬੇਅਦਬੀ ਹੋ ਗਈ। ਅਕਾਲੀ ਦਲ ਜਾ ਉਹਦਾ ਕਦੇ ਕੋਈ ਵਰਕਰ ਬੇਅਦਬੀ ਕਰਨ ਬਾਰੇ ਸੋਚ ਵੀ ਨਹੀਂ ਸਕਦਾ, ਸੋਚ ਵੀ ਨਹੀਂ ਸਕਦਾ, ਕਰਨੀ ਤਾਂ ਬੜੀ ਦੂਰ ਦੀ ਗੱਲ ਹੈ। ਤੇ ਮੈਂ ਪੁੱਛਦਾ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸੌਂਹ ਖਾਧੀ ਜਿਹਦੇ ਕਰਕੇ ਤੁਸੀਂ ਵੋਟਾਂ ਪਾ ਬੈਠੇ, ਧੋਖੇ ਵਿੱਚ ਆ ਗਏ, ਤੇ ਹੁਣ ਇਹ ਬੇਅਦਬੀ ਨਹੀਂ, ਗੁਟਕਾ ਸਾਹਿਬ ਦੀ ਸੌਂਹ ਖਾਧੀ ਹੈ। ਹੁਣ ਕਿੱਥੇ ਗਈਆਂ ਪੰਥਕ ਖੋਤੇ ਜਥੇਬੰਦੀਆਂ, ਹੁਣ ਕਿਉਂ ਨੀ ਧਰਨੇ ਲਾਉਂਦੀਆਂ, ਹੁਣ ਕਿਉਂ ਨੀ ਕੈਪਟਨ ਦੇ ਖਿਲਾਫ ਬੋਲਦੀਆਂ? ਕਿਉਂਕਿ ਸਾਰੀਆਂ ਪੰਥਕ ਜਥੇਬੰਦੀਆਂ ਕੈਪਟਨ ਸਾਹਿਬ ਦੀਆਂ ਖਰੀਦੀਆਂ ਹੋਈਆਂ ਨੇ, ਜਿਵੇਂ ਉਹ ਬੁਲਾਉਂਦਾ ਉਵੇਂ ਬੋਲਦੀਆਂ ਨੇ, ਜਿੱਥੇ ਉਹ ਕਹਿੰਦਾ ਉੱਥੇ ਧਰਨੇ ਲਾਉਂਦੀਆਂ ਨੇ। ਤੁਹਾਡਾ ਗਵਾਹ ਮਰ ਗਿਆ ਬਰਗਾੜੀ ਦਾ, ਇੱਕੋ ਇੱਕ ਬਹਿਬਲ ਕਲਾਂ ਦਾ, ਇੱਕੋ ਇੱਕ ਬੰਦਾ, ਉਹਨੇ ਸਿੱਧਾ ਨਾਂ ਲੈਤਾ, ਮੈਨੂੰ ਕਾਂਗਰਸ ਦਾ ਵਜ਼ੀਰ, ਮੈਨੂੰ ਕਾਂਗਰਸ ਦਾ MLA ਦਬਾਅ ਪਾ ਰਿਹਾ। ਥਾਂ ਥਾਂ ਸਾਰੇ ਲੀਡਰਾਂ ਨੂੰ ਉਹ ਮਿਲਿਆ, ਮੇਰੀ ਜਾਨ ਦੀ ਰਾਖੀ ਕਰੋ ਇਹਨਾਂ ਤੋਂ, ਮੇਰੀ ਤੇ ਦਬਾਅ ਪਾ ਰਹੇ ਆ, ਕਾਂਗਰਸੀ ਮੇਰੇ ਨਾਲ ਧੱਕਾ ਕਰ ਰਹੇ ਆ। ਉਹ ਗਵਾਹ ਮਰ ਗਿਆ, ਤੇ ਹੁਣ ਜਥੇਬੰਦੀਆਂ ਕਿੱਥੇ ਗਈਆਂ, ਹੁਣ ਕਿਉਂ ਨੀ ਬੋਲਦੀਆਂ? ਇਹ ਸਾਰੀਆਂ ਖਰੀਦਿਆ ਹੋਇਆ ਲਾਣਾ ਸਰਕਾਰ ਦਾ, ਜਿਵੇਂ ਆਪਣੇ ਚੋਂ ਵੀ ਬੰਦੇ ਖਰੀਦ ਲੈਂਦੇ ਆ, ਉਹ ਫਿਰ ਉਧਰਲੀ ਬੋਲੀ ਬੋਲਦੇ ਆ। ਬਿਆਨ ਆਇਆ ਬਲਰਾਮ ਜਾਖੜ ਦਾ, ਜਦੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਉਣਗੀਆਂ ਅਸੀਂ ਢੀਂਡਸਾ ਸਾਹਿਬ ਦੀ ਮਦਦ ਕਰਾਂਗੇ, ਬਲਰਾਮ ਜਾਖੜ ਦਾ ਬਿਆਨ ਆਇਆ TV ਤੇ, ਮੈਂ ਆਪ ਸੁਣਿਆ। ਤੇ ਜੇ ਗੱਲ ਨੰਗੀ ਹੈ ਫਿਰ ਤਾਂ ਬਿੱਲੀ ਥੈਲੋਂ ਬਾਹਰ ਆ ਗਈ, ਸਾਬਤ ਹੋ ਗਿਆ ਕਿ ਢੀਂਡਸਾ ਸਾਹਿਬ, ਬਰਮਪੁਰਾ ਸਾਹਿਬ ਕਿਹਦੇ ਇਸ਼ਾਰੇ ਤੇ ਚੱਲਦੇ ਨੇ।
ਢੀਂਡਸਾ ਸਾਹਿਬ ਕਹਿੰਦਾ ਹੁਣ ਪਰਮਿੰਦਰ ਸੇਵਾ ਕਰੇਗਾ ਪੰਜਾਬ ਦੀ, ਫਿਰ ਤੂੰ ਕਹਿੰਦਾ ਵੀ ਮੈਂ ਮੁੱਖ ਮੰਤਰੀ ਬਣਨਾ ਮੇਰੇ ਮੁੰਡੇ ਨੇ। ਇੱਥੇ ਕਹਿੰਦਾ ਜੀ ਜਦੋਂ ਆਪਣਾ ਅਰੋੜਾ ਸਾਹਿਬ ਦੀ ਮੌਤ ਹੋ ਗਈ ਸੀ, 22 ਇਲੈਕਸ਼ਨ ਹੋਈ, ਪਰਮਿੰਦਰ ਦੀ ਉਮਰ ਉਦੋਂ 25 ਸਾਲ ਦੀ ਸੀ। ਕਹਿੰਦਾ ਮੈਨੂੰ ਮੱਲੋ ਮੱਲੀ ਟਿਕਟ ਦੇਤੀ, ਅਸੀਂ ਤਾਂ ਲਈ ਨਹੀਂ ਸੀ, ਬਾਦਲ ਸਾਹਿਬ ਨੇ ਮੱਲੋ ਮੱਲੀ ਦੇਤੀ। ਤੂੰ ਕਹਿੰਦਾ ਯਾਰ ਦਲੇਰੀ ਨਾਲ ਕਿ ਮੇਰੇ ਮੁੰਡੇ ਨੂੰ ਟਿਕਟ ਦੇਣ ਦੀ ਕੋਈ ਲੋੜ ਨਹੀਂ, ਗੁਰਬਚਨ ਸਿਓਰੀ ਜ਼ਿਲ੍ਹੇ ਦਾ ਜਿਹੇਦਾਰ ਸੀਨੀਅਰ ਬੰਦਾ, ਇਹਨੂੰ ਦਿਓ ਟਿਕਟ। ਤੂੰ ਕਹਿੰਦਾ ਫਿਰ ਦਲੇਰੀ ਨਾ, ਉਦੋਂ ਤਾਂ ਤੂੰ ਕਿਹਾ ਨਾ ਮੁੰਡੇ ਨੂੰ ਦਵਾ ਲਈ, ਜੇ ਉਦੇ ਟਿਕਟ ਨਾ ਦਿੰਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਤੂੰ ਉਦੇ ਹੀ ਰੁਸੀ ਜਾਣਾ ਸੀ, ਪਤਾ ਸਾਰਿਆਂ ਨੂੰ। ਸੋ ਇਹ ਜਿਹੀਆਂ ਚੁਸਤੀਆਂ ਚਲਾਕੀਆਂ ਨਹੀਂ ਕਰੀਦੀਆਂ ਹੁੰਦੀਆਂ। ਸੋ ਸਮਾਂ ਬੜਾ ਤੇਜ਼ੀ ਨਾਲ ਅੱਗੇ ਜਾ ਰਿਹਾ। ਸੋ ਮੈਂ ਇੱਕ ਵਾਰ ਫਿਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਇੱਥੇ ਆਉਣ ਉੱਤੇ ਧੰਨਵਾਦ ਕਰਦੇ ਹਾਂ, ਜੀਆਂ ਕਹਿੰਦੇ ਹਾਂ, ਤੇ ਤੁਹਾਡਾ ਸਾਰੇ ਵਰਕਰਾਂ ਦਾ, ਜ਼ਿਲ੍ਹੇ ਦੀ ਸਾਰੀ ਜਥੇਬੰਦੀ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਸੁਨੇਹੇ ਉੱਤੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ, ਬੜੀ ਹਿੰਮਤ ਕੀਤੀ ਹੈ, ਬਹੁਤ ਵੱਡੀ ਗਿਣਤੀ ਚ ਆਉਣਾ ਇਸ ਜਿਹੜੀ ਰੈਲੀ ਹੈ। ਇਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2022 ਚ ਪੰਜਾਬ ਦਾ ਮੁੱਖ ਸੇਵਾਦਾਰ ਬਣਾਉਣਾ ਇਸ ਰੈਲੀ ਵਿੱਚ। ਇੱਕ ਮਿੰਟ ਹੁਣ ਇੱਥੋਂ ਪ੍ਰਵਾਨਗੀ ਲੈਣੀ ਹੈ ਕਿ ਢੀਂਡਸਾ ਸਾਹਿਬ ਤੇ ਉਹਦੇ ਸਾਥੀਆਂ ਨੇ ਜਿਨ੍ਹਾਂ ਨੇ ਪਾਰਟੀ ਨਾਲ ਬਹੁਤ ਵੱਡੀ ਗਦਾਰੀ ਕੀਤੀ ਹੈ, ਤੁਸੀਂ ਹੱਥ ਖੜੇ ਕਰਕੇ ਪ੍ਰਵਾਨਗੀ ਦੇਣੀ ਹੈ ਕਿ ਉਹਨਾਂ ਦੇ ਖਿਲਾਫ ਪਾਰਟੀ ਜੋ ਮਰਜ਼ੀ ਕਾਰਵਾਈ ਕਰੇ, ਅਸੀਂ ਉਹਨਾਂ ਦੇ ਨਾਲ ਹੈ ਸਾਰੇ। ਬੋਲੇ ਸੋ ਨਿਹਾਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਧੰਨਵਾਦ ਜੀ ਮਲੂਕਾ ਸਾਹਿਬ। ਮੇਰੀ ਫੇਰ ਬੇਨਤੀ ਹੈ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਹੱਥ ਬੰਨ ਕੇ ਕਿ ਪਿੱਛੇ ਉਬਲ ਰੋਡ ਤੇ ਬਹੁਤ ਵੱਡਾ ਜਾਮ, ਹਲੇ ਵੀ ਬੱਸਾਂ ਸਾਡੀ ਸੰਗਤ ਰੁਕੀ ਹੋਈ ਹੈ, ਉਹਨਾਂ ਨੂੰ ਬੈਰੀਕੇਡਿੰਗ ਰਾਹੀਂ ਲੰਘਣ ਦਿਓ। ਹੱਥ ਬੰਨ ਕੇ ਬੇਨਤੀ ਹੈ, ਸਿਰਫ 3-4 ਬੁਲਾਰੇ ਸਾਡੇ ਰਹਿ ਗਏ। ਮੈਂ ਸਾਡੀ ਬਹੁਤ ਹੀ ਸੀਨੀਅਰ ਲੀਡਰਸ਼ਿਪ